हाँ जी, सत श्री अकाल जी। होर की हाल चाल है? अज की वीडियो एक रिक्वेस्टेड वीडियो चो एक वीडियो है। मैं काफ़ी मैसेज के कमेंट्स भी ये गल आती थी, एक म्यूजिक रिलेटेड वीडियो बना के पाओ भी कि एक पंजाबी गाना बनता। जे नॉन म्यूजिक वाले उन्होंने भी ये प्रोसैस देख के वधिया लगेगा, तो नवी चीज़ा कुछ पता लगनगियाँ। चलो फिर करते हैं वीडियो शुरू। मैं हूँ थोड़ा एक गाने का वो दसदा भी ये गाना असं कि बनाया से। पंजाबी व्लॉगर बई के चैनल पर ट्रक एक गाना पाया से ट्रक वर्सिज वाइफ, तो मैं वह थोड़ा दसदा सारा प्रोसैस भी कि बनाया से। यह गाँव सूँ पूरे अद्धे घंटे 45 मिनट के पूरा यदा म्यूजिक असी रेडी कर लिया, बड़ी छेती बन गया। तो यदा मैं लिंक गाने का नीचे डिस्क्रिप्शन भी दिता होगा, जिन्होंने नहीं सुनया तो वो सुन सकते हैं, तो जिन्होंने नहीं भी सुनया हो तो माड़ा जहा मैं दस दिना भी कि गाने की मैं गल कर रहा। मैनूं बस बेसिक थ्योरी पता म्यूजिक दी, ते मैनूं कोई इंस्ट्रूमेंट नहीं वजाउणा आउंदा प्रॉपरली, मैं माड़ा मोटा वजा लैंदा। तो थोनू बस म्यूजिक बनाने लई बेसिक म्यूजिक दी नॉलेज होनी चाहिए है, तो एक सॉफ्टवेयर दी। बाकी जे थोनू प्रॉपर इंस्ट्रूमेंट्स बजाने आउंदे आ फिर तो सोने तो सुहागे वाली गल है, पर थोनू जे बेसिक नॉलेज भी होवे म्यूजिक दी, जां बेसिक थोनू थोड़ी चीज़ों का पता होवे, तो तुसीं आराम नाल म्यूजिक बना सकदे हो। जिहड़े शुरू करना चाहुंदे आ उहनां लई इह गल है। तो मोस्टली इदां ही हुंदा कि काफ़ी म्यूजिक प्रोड्यूसरस नूं कोई इंस्ट्रूमेंट नहीं वजाउणा हुंदा। तो चलो हुण तुहानूं दसदा सब तो पहला प्रोसैस है गाना स्टार्ट कित्थों होया सीगा। इह होया सीगा इत्थों, यह है स्पलाइस। यह स्पलाइस एक म्यूजिक प्रोड्यूसर लई वैबसाइट है, इदां दी होर काफ़ी वैबसाइट्स ने जिथों आपां नूं साउंडस मिल जांदियां ने, जिथों आपां साउंड परचेज कर लैंदे आ। मोस्टली सारे म्यूजिक प्रोड्यूसर इदां दी वैबसाइट्स तों म्यूजिक परचेज करते हैं। ये शुरुआत भी इतों ही हुई थी, इतने मैं आ प्लग मिलया सीगा। ये सानू वधिया लग्या सीगा, असीं उदों सुणदे सीगे, सानू सुणदे होए एवें साउंड चों आ प्लग वधिया लग्या सी। ते इतों ही फिर ये सुणदे होए असीं इहनूं मतलब प्रोजेक्ट च रख लिया सीगा। ते मैं सोचो सो तो थोड़ा दस ही नहीं भी मैं किहड़ा सॉफ्टवेयर यूज़ करदा, यह हैगा लॉजिक प्रो। तो एवं म्यूजिक बनाने के काफ़ी सॉफ्टवेयर ने, उन्होंने एक ए भी है ये एप्पल वाले का लॉजिक प्रो, इदा एक क्यूबेस हों, एफ एल स्टूडियो हों, नोएंडो हों, एसिड प्रो हों, काफ़ी ने प्रो टूल्स, काफ़ी म्यूजिक के सॉफ्टवेयर ने जिन्हों के तुम म्यूजिक बना सकते हो, पर आप लॉजिक प्रो यूज़ करते हैं, अपन ये काम करना सौखा लगता। उस तो बाद फिर वही प्लग आप ड्रैग करके इतने रख लिया। तो हरेक गाने का एक BPM हुंदा जिन्हों कहें बीट पर मिनट, तो आप BPM रख्या 94 टैंपो भी कह देंगे जिन्हों 94 टैंपो ते बनाया सीगा गाना। तो ही प्लक ते उन्हों यही चलते हुए बई ने राइटर ने अपने ने नीतीश गुजर ने गाना लिखता सीगा। ते उस तो बाद फिर एक वाइब वास्ते मैं ये पिछे कॉर्ड रखिया सी, ते उस तो बाद फिर करती आप प्लक नाल ढोलकी ऐड, तो फिर वह करती सी साउंड इदा। आ ढोलकी वाली लूप वैसे सारे म्यूजिक प्रोड्यूसर ने पूरी कसाई पई है, हर गाने जी आपां नूं सुणन मिल जांदी है। ते इस तों बाद फिर करती आप बीट ऐड, तो वह भी देख लो इदां लगदी। तो आ सारिया चीज़ा हूँ कलिया कलिया रखिया जाए, जिमें जोड़ा किक वज रही है वो अलग तो रखी जाती है, जो कलैप है वो अलग तो रखी जाती है, एवं सारिया लेयर होंदिया ने, हरेक चीज़ की अलग अलग एवं लेयर बन जाती है। जिमें देखो मैं इतने किक की एक अलग लेयर बनाई, एक किक की लेयर है, तो उस तो बाद फिर नाल मैं ऐड करती स्नेयर,
ਤੇ ਨਾਲ ਫਿਰ ਉਹਦੇ ਐਡ ਕਰਤੀ ਮੈਂ ਬੇਸ ਤੇ ਹਾਈ ਹੈਟਸ। ਤੇ ਨਾਲ ਹੀ ਉਹਦੇ ਢੋਲਕੀ ਨਾਲੇ ਫਿਰ ਤੁੰਬੀ ਦਾ ਤੁਣਕਾ ਤੇ ਇੱਦਾਂ ਹੀ ਸਾਰੀਆਂ ਲੇਅਰਾਂ ਜੋੜ ਜੋੜ ਕੇ ਇੱਕ ਪ੍ਰੋਪਰ ਗਾਣਾ ਬਣ ਜਾਂਦਾ। ਤੇ ਅੱਜ ਕੱਲ੍ਹ ਦੇਖ ਲਓ ਕਿੰਨਾ ਸੌਖਾ ਹੋ ਗਿਆ ਹੋਇਆ ਕੰਮ। ਪਿਛਲੇ ਟਾਈਮਾਂ 'ਚ ਪਹਿਲਾਂ ਵਾਲੇ ਟਾਈਮਾਂ 'ਚ ਪਤਾ ਕਿੱਦਾਂ ਹੁੰਦਾ ਹੁੰਦਾ ਸੀ, ਜਿੰਨੇ ਹੁਣ ਸਾਰੀਆਂ ਚੀਜ਼ਾਂ ਵੱਜ ਰਹੀਆਂ ਨੇ ਉਵੇਂ ਸਾਜੀ ਬਹਿੰਦੇ ਸੀ ਸਾਰੇ ਪੂਰਾ, ਮਤਲਬ ਇੱਕ ਟਾਈਮ 'ਤੇ ਹੀ ਸਾਰੇ ਵਜਾ ਰਹੇ ਹੁੰਦੇ ਸੀ। ਇੱਕ ਟਾਈਮ 'ਤੇ ਕੋਈ ਤਬਲਾ ਵਜਾ ਰਿਹਾ, ਇੱਕ ਟਾਈਮ 'ਤੇ ਕੋਈ ਢੋਲ ਵਜਾ ਰਿਹਾ, ਕੋਈ ਤੁੰਬੀ ਵਜਾ ਰਿਹਾ, ਸਾਰੇ ਲਗਾਤਾਰ ਵਜਾਉਂਦੇ ਸੀ, ਸਾਰੇ ਇੱਕ ਟਾਈਮ 'ਤੇ ਸਾਰਾ ਕੁਛ ਰਿਕਾਰਡ ਹੁੰਦਾ ਸੀ। ਕਿੱਡਾ ਔਖਾ ਕੰਮ ਹੁੰਦਾ ਸੀ ਉਦੋਂ ਦੇਖ ਲਓ, ਅਸਲੀ ਮਿਹਨਤ ਉਹਨਾਂ ਦੀ ਸੀਗੀ, ਉਹ ਪਹਿਲਾਂ ਵਾਲਿਆਂ ਦੀ ਦੇਖ ਲਓ ਕਿੰਨਾ ਉਹਨਾਂ ਨੂੰ ਕਿੰਨੀ ਸਟਰਗਲ ਹੁੰਦੀ ਸੀ। ਕਹਿੰਦੇ ਐਵੇਂ ਸਾਨੂੰ ਇੱਕ ਵਾਰ ਕੋਈ ਪੁਰਾਣਾ ਮਿਊਜ਼ਿਕ ਪ੍ਰੋਡਿਊਸਰ ਮਿਲਿਆ ਸੀਗਾ ਤਾਂ ਉਹ ਦੱਸਦੇ ਸੀਗੇ ਕਿ ਕਹਿੰਦੇ ਵੀ ਕਿੰਨਾ ਕਿੰਨਾ ਹੀ ਟਾਈਮ ਲਾ ਜਾਂਦਾ ਸੀ, ਕਿਉਂਕਿ ਜਦ ਇੱਕ ਵਾਰ ਪੂਰੀ ਰਿਕਾਰਡਿੰਗ ਹੁੰਦੀ ਸੀ ਉਹ ਤੋਂ ਪਹਿਲਾਂ ਸਾਰੇ ਸਾਜੀ ਜੀਆਂ ਦੀ ਪੂਰੀ ਤਿਆਰੀ ਹੁੰਦੀ ਸੀ। ਅਤੇ ਜਦ ਪੂਰਾ ਵਜਾਉਂਦੇ ਹੋਏ ਕਿਸੇ ਤੋਂ ਇੱਕ ਵੀ ਚੀਜ਼ ਕੋਈ ਗਲਤ ਵੱਜ ਗਈ ਤਾਂ ਸਾਰਾ ਦੁਬਾਰਾ ਸ਼ੁਰੂ ਤੋਂ ਫਿਰ ਸਾਰਾ ਕਰਨਾ ਪੈਂਦਾ ਸੀਗਾ। ਅਤੇ ਕਿੰਨੀ ਸਟਰਗਲ ਹੁੰਦੀ ਸੀ, ਸਟਰਗਲ ਅੱਜ ਵੀ ਆ, ਅੱਜ ਹੋਰ ਤਰ੍ਹਾਂ ਦੀ ਸਟਰਗਲ ਆ। ਉਦੋਂ ਉਹ ਟਾਈਮ ਦੇ ਨਾਲ ਚੀਜ਼ਾਂ ਚੇਂਜ ਹੁੰਦੀਆਂ ਰਹਿੰਦੀਆਂ ਨੇ। ਅਤੇ ਪਰ ਦੇਖ ਲਓ ਕਿੰਨੀ ਈਜ਼ੀ ਗੇਮ ਹੋ ਚੁੱਕੀ ਹੈ ਅੱਜ ਦੀ ਡੇਟ 'ਚ। ਅਤੇ ਹੁਣ ਇਹਨੂੰ ਚਲੋ ਵੋਕਲ ਨਾਲ ਸੁਣਦੇ ਹਾਂ। ਤੇ ਮੈਨੂੰ ਇਹ ਮੇਰਾ ਵੈਸੇ ਰਫ ਵਾਲਾ ਪ੍ਰੋਜੈਕਟ ਹੈ, ਇਹਦਾ ਫਾਈਨਲ ਪ੍ਰੋਜੈਕਟ ਤਾਂ ਮੈਨੂੰ ਧਿਆਨ 'ਚ ਹੀ ਨਹੀਂ, ਮੈਂ ਪਤਾ ਨਹੀਂ ਕਿੱਥੇ ਸੇਵ ਕਰ ਬੈਠਾ ਉਹਨੂੰ। ਇਹਦੋਂ ਪਰ ਤੁਹਾਨੂੰ ਆਈਡੀਆ ਹੋਜੂਗਾ ਵੀ ਤੁਹਾਨੂੰ ਇੱਕ ਪ੍ਰੋਸੈਸ ਤੁਹਾਡੇ ਵੈਸੇ ਨਿਗਾਹ 'ਚੋਂ ਨਿਕਲ ਗਿਆ ਵੀ ਇਹ ਆਪਾਂ ਇੱਦਾਂ ਬਣਾ ਸਕਦੇ ਹਾਂ, ਇੱਦਾਂ ਇੱਕ ਪੂਰਾ ਗਾਣਾ ਬਣ ਜਾਂਦਾ ਵੀ ਲੇਅਰਸ ਜੋੜ ਜੋੜ ਕੇ ਨਾ ਚੀਜ਼ਾਂ, ਜਿਵੇਂ ਜਿਵੇਂ ਆਪਾਂ ਆਪਣੇ ਟੇਸਟ 'ਤੇ ਆ ਵੀ ਆਪਾਂ ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਐਡ ਕਰਨੀਆਂ ਨੇ ਉੱਦਾਂ ਉੱਦਾਂ ਦੀਆਂ ਚੀਜ਼ਾਂ ਐਡ ਹੋ ਜਾਂਦੀਆਂ ਨੇ। ਜਿਵੇਂ ਹੁਣ ਮੈਂ ਤੁਹਾਨੂੰ ਇੱਕ ਅਗਲਾ ਪ੍ਰੋਜੈਕਟ ਦਿਖਾਉਣਾ, ਮੈਂ ਹੁਣ ਇੱਕ ਹੋਰ ਗਾਣਾ ਬਣਾਉਣ ਲੱਗਿਆ ਹੋਇਆ, ਉਹ ਜਮ੍ਹਾਂ ਡਿਫਰੈਂਟ ਹੈ, ਮਤਲਬ ਉਹਨੂੰ ਮੈਨੂੰ ਕਾਫੀ ਟਾਈਮ ਲੱਗ ਗਿਆ ਇਹਨੂੰ ਬਣਾਉਣ ਨੂੰ, ਪਰ ਹੁਣ ਮੇਰਾ ਥੋੜ੍ਹਾ ਜਿਹਾ ਉਦੋਂ ਨਾਲੋਂ ਸੋਚ ਵੀ ਚੇਂਜ ਹੋ ਚੁੱਕੀ ਹੈ। ਜਿਵੇਂ ਹੁਣ ਐਂ ਨਹੀਂ ਵੀ ਆਪਾਂ ਸਾਰੇ ਸੋਫਟਵੇਅਰ 'ਤੇ ਹੀ ਬਣ ਜਾਂਦਾ, ਹੁਣ ਜਿਵੇਂ ਮੈਂ ਇੱਕ ਗਾਣਾ ਬਣਾ ਰਿਹਾ ਇਹ ਲਾਈਵ ਇੰਸਟਰੂਮੈਂਟਸ ਨਾਲ ਬਣਾ ਰਿਹਾ ਸਾਰੇ ਹੀ, ਮੈਂ ਜਿਵੇਂ ਇਸ 'ਚ ਸਾਰੀਆਂ ਚੀਜ਼ਾਂ ਲਾਈਵ ਅਲੱਗ ਅਲੱਗ ਤੋਂ ਲਾਈਵ ਕਰਵਾਈਆਂ ਨੇ, ਤਾਂ ਹੁਣ ਇਹਨੂੰ ਮੈਨੂੰ ਕਾਫੀ ਟਾਈਮ ਲੱਗ ਗਿਆ ਇਹਨੂੰ ਬਣਾਉਂਦੇ ਨੂੰ। ਇਹ ਸਾਰਾ ਕੰਮ ਮੈਂ ਕਰਦਾ ਵੀ ਸ਼ੌਂਕੀਆ ਤੌਰ 'ਤੇ ਹੀ ਆ, ਮੈਨੂੰ ਐਡਾ ਇਹ ਤੋਂ ਐਂ ਨਹੀਂ ਹੈਗਾ ਵੀ ਮੈਂ ਇਹਨਾਂ ਤੋਂ ਪੈਸੇ ਕਮਾਉਣੇ ਨੇ, ਜਾਂ ਇਹ ਤਾਂ ਆਪਣਾ ਆਪਣੇ ਸ਼ੌਂਕ ਹੈ ਮੈਨੂੰ, ਜਿਵੇਂ ਚੀਜ਼ਾਂ ਕਰਨ ਦਾ ਆਪਾਂ ਸ਼ੌਂਕ ਪੂਰੇ ਕਰੀਦੇ। ਹੁਣ ਇੱਕ ਮੇਰਾ ਮਾਇੰਡ ਸੈੱਟ ਵੀ ਥੋੜ੍ਹਾ ਜਿਹਾ ਇੱਦਾਂ ਦਾ ਹੋਇਆ ਹੋਇਆ ਕਿ ਵੀ ਕੋਈ ਵੀ ਚੀਜ਼ ਬਣਾਉਣੀ ਹੈ ਤਾਂ ਇਹਨੂੰ ਵਧੀਆ ਤਰੀਕੇ ਨਾਲ ਬਣਾਉਣੀ ਹੈ, ਵੀ ਕੁਛ ਨਹੀਂ ਕਰਨਾ। ਤਾਂ ਹੁਣ ਮੈਂ ਇੱਕ ਆਹ ਪ੍ਰੋਜੈਕਟ ਪੂਰੀ ਰੀਝ ਨਾਲ ਬਣਾਉਣ ਲੱਗਿਆ ਹੋਇਆ, ਇਹ 'ਚ ਮੈਂ ਇਕੱਲੀ ਇਕੱਲੀ ਚੀਜ਼ ਲਾਈਵ ਕਰਵਾਈ ਆ। ਅਤੇ ਇਹਨੂੰ ਹੁਣ ਚਾਹੇ ਵੱਧ ਟਾਈਮ ਲੱਗ ਜਾਵੇ, ਹੁਣ ਮੈਂ ਸੋਚਿਆ ਹੋਇਆ ਚਾਹੇ ਮੈਨੂੰ ਇੱਕ ਸਾਲ 'ਚ ਮੈਂ ਇੱਕ ਗਾਣਾ ਹੀ ਬਣਾਇਆ ਕਰਾਂ, ਪਰ ਬਣਾਉਣਾ ਪੂਰਾ ਇਹਨੂੰ ਪਰਫੈਕਟ ਆ, ਉਹਦਾ 100% ਦੇ ਕੇ ਬਣਾਉਣਾ। ਹੁਣ ਇਸ 'ਚ ਫਲੂਟ ਜਿਹੜੀ ਵੱਜ ਰਹੀ ਸੀਗੀ, ਇਹ ਜਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਲੋੜ ਹੁੰਦੀ ਹੈ ਉਵੇਂ ਆਪਾਂ ਫਿਰ ਜਿਹੜੇ ਬੰਦੇ ਜਿਹੜੀ ਚੀਜ਼ 'ਚ ਪਰਫੈਕਟ ਹੁੰਦੇ ਆ ਫਿਰ ਆਪਾਂ ਉਹਨਾਂ ਨੂੰ ਬੁਲਾ ਕੇ ਉਹਨਾਂ ਤੋਂ ਉਹ ਇੰਸਟਰੂਮੈਂਟ ਵਜਵਾ ਲੈਂਦੇ ਹੁੰਦੇ ਆ। ਜਿਵੇਂ ਹੁਣ ਫਲੂਟ ਮੈਂ ਲਾਈਵ ਕਰਵਾਇਆ ਸੀਗਾ, ਇਹਦੇ ਵਿੱਚ ਗਿਟਾਰ ਆ, ਇੱਕ ਮੈਂਡੋਲੀਨ ਆ, ਐਵੇਂ ਥੋੜ੍ਹੇ ਜਿਹੇ ਇੰਸਟਰੂਮੈਂਟ ਮੈਂ 'ਚ ਜਿਵੇਂ ਉਹਨਾਂ ਨੂੰ ਜਿਹੜੇ ਮੈਨੂੰ ਲੋੜ ਸੀਗੀ ਜਿਹੜੇ ਇਸ ਚੀਜ਼ 'ਚ ਪਰਫੈਕਟ ਨੇ ਤਾਂ ਉਹਨਾਂ ਤੋਂ ਮੈਂ ਲਾਈਵ ਵਿੱਚ ਵਜਵਾਏ ਹੋਏ ਨੇ। ਤਾਂ ਇੱਦਾਂ ਇਹ ਪ੍ਰੋਸੈਸ ਆ। ਕਾਫੀ ਜ਼ਿਆਦਾ ਮੈਸੇਜ ਆਉਂਦੇ ਸੀ ਇਹਦੇ ਰਿਲੇਟਡ ਵੀ, ਮਿਊਜ਼ਿਕ ਇਹਦੇ ਰਿਗਾਰਡਿੰਗ ਕਿ ਮਿਊਜ਼ਿਕ ਦੇ ਰਿਲੇਟਡ ਇੱਕ ਵੀਡੀਓ ਬਣਾਓ। ਤਾਂ ਹੋਰ ਵੀ ਮੈਂ ਅੱਗੇ ਪ੍ਰੋਪਰ ਡਿਟੇਲ 'ਚ ਅੱਗੇ ਬਣਾਊਂਗਾ, ਮੈਂ ਇੱਕ ਥੋੜ੍ਹੀ ਓਵਰਆਲ ਤੁਹਾਨੂੰ ਇੱਕ ਵਿਊ ਦੇਣਾ ਸੀ ਵੀ ਇੱਦਾਂ ਮਿਊਜ਼ਿਕ ਬਣਦਾ, ਇੱਦਾਂ ਪੰਜਾਬੀ ਗਾਣੇ ਬਣਦੇ ਨੇ। ਕਈ ਚੀਜ਼ਾਂ 'ਚ ਮੈਂ ਜਿਵੇਂ ਬਾਹਰੋਂ ਯੂਜ਼ ਕੀਤੇ, ਜਿਵੇਂ ਓਪਲਕ ਜਿਵੇਂ ਮੈਂ ਇੱਕ ਮਿਊਜ਼ਿਕ ਵਾਲੀ ਵੈਬਸਾਈਟ ਤੋਂ ਡਾਊਨਲੋਡ ਕੀਤਾ, ਤਾਂ ਇੱਦਾਂ ਇਹ ਕੋਈ ਚੱਕਰ ਨਹੀਂ ਹੁੰਦਾ। ਜਿਵੇਂ ਆਪਾਂ ਹੁਣ ਕੋਈ ਮਕਾਨ ਬਣਾਉਂਦਾ ਬੰਦਾ ਜਾਂ ਕੁਛ ਵੀ ਕੋਈ ਵੀ ਚੀਜ਼ ਬਣਾਉਂਦਾ, ਗੱਡੀਆਂ ਵਾਲਾ ਬੰਦਾ ਗੱਡੀਆਂ ਜਿਵੇਂ ਬਣਾਉਂਦੇ ਨੇ, ਤਾਂ ਸਾਰਾ ਕੁਛ ਉਹ ਆਪ ਨਹੀਂ ਕਰਦੇ ਹੁੰਦੇ। ਕਈ ਚੀਜ਼ਾਂ ਰੋ ਮਟੀਰੀਅਲ ਆਪਾਂ ਨੂੰ ਬਾਹਰੋਂ ਵੀ ਲੈਣੀਆਂ ਪੈਂਦੀਆਂ, ਉੱਦਾਂ ਹੀ ਮਿਊਜ਼ਿਕ ਦਾ ਕੰਮ ਹੈ। ਕਈ ਚੀਜ਼ਾਂ ਜਿਹੜੀਆਂ ਆਪਾਂ ਨੂੰ ਨੀਡ ਹੁੰਦੀ ਆਪਾਂ ਉਹ ਬਾਹਰੋਂ ਪਰਚੇਜ਼ ਕਰਦੇ ਹਾਂ। ਤਾਂ ਜਿਵੇਂ ਲੋਕ ਕਹਿੰਦੇ ਰਹਿੰਦੇ ਨੇ ਨਾ ਵੀ ਆਹ ਗਾਣਾ ਬੰਦੇ ਨੇ ਚੋਰੀ ਕਰਕੇ ਬਣਾ ਲਿਆ ਸੀ, ਆਹ ਮਿਊਜ਼ਿਕ ਉਹਨੇ ਉੱਥੋਂ ਬੀਟ ਚੱਕ ਲਈ, ਐਂ ਚੱਕ ਲਈ, ਤਾਂ ਇਹ 'ਚ ਕੋਈ ਚੋਰੀ ਵਾਲੀ ਗੱਲ ਨਹੀਂ ਹੁੰਦੀ।
ਕੋਈ ਵੀ ਬੰਦਾ ਢਿੱਡੋਂ ਨਹੀਂ ਸਾਰਾ ਕੁਛ ਸਿੱਖ ਕੇ ਆਉਂਦਾ ਹੁੰਦਾ, ਜੋ ਵੀ ਆਪਾਂ ਨੂੰ ਸਮਾਜ 'ਚ ਜੋ ਕੁਛ ਵੀ ਹੋ ਰਿਹਾ ਹੁੰਦਾ ਆਪਾਂ ਨੂੰ ਸੁਸਾਇਟੀ ਤੋਂ ਹੀ ਸਾਰਾ ਕੁਛ ਆਪਾਂ ਸਿੱਖਦੇ ਹਾਂ, ਤਾਂ ਉਹੀ ਆਪਣੇ ਚੀਜ਼ਾਂ ਸਿੱਖ ਸਿੱਖ ਕੇ ਆਪਣਾ ਇੱਕ ਬੰਦੇ ਦਾ ਟੇਸਟ ਬਣ ਜਾਂਦਾ, ਤਾਂ ਉਹਦੇ ਅਕੋਰਡਿੰਗਲੀ ਫਿਰ ਬੰਦਾ ਉਹ ਚੀਜ਼ ਬਣਾਉਂਦਾ। ਜਿਹੜੇ ਵੀ ਆਪਾਂ ਕੋਈ ਚੀਜ਼ ਕ੍ਰੀਏਟ ਕਰਦੇ ਹਾਂ ਤਾਂ ਉਹ 'ਚ ਆਪਾਂ ਨੂੰ ਐਵੇਂ ਫੀਲਿੰਗ ਨਹੀਂ ਲੈਣੀ ਚਾਹੀਦੀ ਕਿ ਇਹ ਚੀਜ਼ ਮੈਂ ਬਣਾਈ ਹੈ, ਇਹ ਮੇਰੀ ਕ੍ਰੀਏਸ਼ਨ ਆ ਜਾਂ ਇੱਦਾਂ, ਤਾਂ ਕੁਛ ਵੀ ਇੱਥੇ ਆਪਣਾ ਨਹੀਂ ਹੁੰਦਾ, ਆਪਾਂ ਸੁਸਾਇਟੀ ਤੋਂ ਹੀ ਲੈਂਦੇ ਹਾਂ ਸਾਰਾ ਕੁਛ। ਤਾਂ ਆਪਾਂ ਜਾਂ ਤਾਂ ਇੱਕ ਮਤਲਬ ਜ਼ਰੀਆ ਬਣ ਜਾਂਦੇ ਹੁੰਦੇ ਹਾਂ ਵੀ ਕੋਈ ਚੀਜ਼ ਬਣਾਉਣ ਦਾ, ਜੇ ਆਪਾਂ ਨਹੀਂ ਕਰਾਂਗੇ ਤਾਂ ਉਹਦੀ ਥਾਂ 'ਤੇ ਕੋਈ ਹੋਰ ਕਰ ਰਿਹਾ ਹੋਊਗਾ। ਤਾਂ ਜਿਹੜੀ ਵੀ ਜਿਹੜੇ ਟਾਈਮ ਦੀ ਨੀਡ ਹੁੰਦੀ ਆ ਤਾਂ ਹਰੇਕ ਦੇ ਦਿਮਾਗ 'ਚ ਉਦੋਂ ਉਹ ਆਈਡੀਆਜ਼ ਆਉਂਦੇ ਨੇ, ਕਈ ਉਹਨਾਂ ਨੂੰ ਇੰਪਲੀਮੈਂਟ ਕਰ ਲੈਂਦੇ ਨੇ ਤਾਂ ਕਈ ਨਹੀਂ ਕਰਦੇ। ਅਕਸਰ ਆਪਣੇ ਦਿਮਾਗ 'ਚ ਜਦ ਤੁਸੀਂ ਕੋਈ ਚੀਜ਼ ਦੇਖਦੇ ਹੋਵੋਗੇ ਤਾਂ ਉਹਨੂੰ ਦੇਖ ਕੇ ਤੁਹਾਡੇ ਦਿਮਾਗ 'ਚ ਵੀ ਆਉਂਦਾ ਹੋਊਗਾ ਵੀ ਇਹ ਤਾਂ ਮੈਂ ਵੀ ਕਰ ਲੈਂਦਾ, ਮੈਂ ਤਾਂ ਇਹ ਤੋਂ ਵੀ ਵਧੀਆ ਬਣਾ ਲੈਂਦਾ। ਆਪਾਂ ਸਿਰਫ ਜ਼ਰੀਏ ਬਣਦੇ, ਆਪਾਂ ਸਿਰਫ ਮਾਧਿਅਮ ਆ ਉਹ ਚੀਜ਼ ਬਣਾਉਣ ਦੇ। ਹਰੇਕ ਦੀ ਕਿਸੇ ਨਾ ਕਿਸੇ ਕੰਮ ਦੀ ਡਿਊਟੀ ਲੱਗਦੀ ਹੈ, ਜਦ ਉਹ ਨਹੀਂ ਉਹ ਡਿਊਟੀ ਨਿਭਾਉਂਦਾ ਤਾਂ ਉਹਦੀ ਥਾਂ 'ਤੇ ਉਹ ਕੋਈ ਕਿਸੇ ਹੋਰ ਨੂੰ ਕੰਮ ਮਿਲ ਜਾਂਦਾ। ਜੇ ਤੁਹਾਨੂੰ ਕਿਸੇ ਜੋਬ ਲਈ ਕਿਸੇ ਨੇ ਰੱਖਿਆ, ਜੇ ਤੁਸੀਂ ਉਹ ਜੋਬ ਨਹੀਂ ਕਰੋਗੇ ਤਾਂ ਤੁਹਾਡੀ ਥਾਂ 'ਤੇ ਕੋਈ ਹੋਰ ਕਰ ਲੂਗਾ। ਇੱਦਾਂ ਹੀ ਐਕਚੁਅਲ ਆਪਣੀ ਲਾਈਫ 'ਚ ਵੀ ਇਹ ਚੀਜ਼ਾਂ ਲਾਗੂ ਹੁੰਦੀਆਂ ਨੇ। ਜੇ ਤੁਹਾਨੂੰ ਕੋਈ ਕੰਮ ਤੁਹਾਡੇ ਦਿਮਾਗ 'ਚ ਆਉਂਦਾ ਵੀ ਇਹ ਤੁਸੀਂ ਕਰ ਲਓ, ਤਾਂ ਇੱਕ ਤਰ੍ਹਾਂ ਤੁਹਾਡੀ ਉਹ ਕੰਮ ਕਰਨ ਦੀ ਡਿਊਟੀ ਲੱਗੀ ਹੁੰਦੀ ਹੈ। ਜੇ ਤੁਸੀਂ ਉਹ ਨਹੀਂ ਕਰਦੇ ਤਾਂ ਫਿਰ ਐਨਰਜੀ ਹੈ ਜਾਂ ਜੋ ਕੁਛ ਵੀ ਰੱਬ ਦਾ ਨਾਂ ਲੈ ਲਓ ਜਾਂ ਕੁਛ ਵੀ ਉਹਨੂੰ ਕਹਿ ਦਿਓ, ਉਹੀ ਕਿਸੇ ਹੋਰ ਦੇ ਦਿਮਾਗ 'ਚ ਵੀ ਉਹੀ ਸੇਮ ਥੋਟ ਪਾ ਦਿੰਦਾ, ਤਾਂ ਉਹਦੀ ਥਾਂ 'ਤੇ ਫਿਰ ਉਹ ਬੰਦਾ ਕਰ ਲੈਂਦਾ। ਫਿਰ ਆਪਣੇ ਵਰਗਾ ਉਦੋਂ ਸੋਚਦਾ ਹੁੰਦਾ ਵੀ ਇਹ ਤਾਂ ਮੈਂ ਵੀ ਕਰ ਲੈਂਦਾ, ਮੇਰੇ ਦਿਮਾਗ 'ਚ ਵੀ ਇਹੀ ਆਈਡੀਆ ਆਇਆ ਸੀਗਾ, ਤਾਂ ਪਰ ਉਹੀ ਆਪਾਂ ਉਦੋਂ ਉਹ ਐਦਾਂ ਲੇਜ਼ੀ ਆਪਣਾ ਕਹਿ ਲਓ ਆਪਣਾ, ਜਾਂ ਆਪਾਂ ਛੱਡ ਦਿੰਦੇ ਹਾਂ ਉਹ ਚੀਜ਼ ਨੂੰ ਕਰਨਾ ਜਾਂ ਕੁਛ ਵੀ। ਪਰ ਮੈਂ ਇੰਨਾ ਡੀਪ ਨਾ ਜਾਵਾਂ, ਪਤਾ ਨਹੀਂ ਮੈਂ ਕਿਉਂ ਵਾਲੀਆਂ ਗੱਲਾਂ ਸ਼ੁਰੂ ਕਰ ਲੈਂਦਾ ਹੁੰਦਾ। ਹੋਪ ਤੁਹਾਨੂੰ ਆਹ ਵੀਡੀਓ ਹੈਲਪਫੁੱਲ ਹੋਈ ਹੋਊਗੀ, ਤੁਹਾਨੂੰ ਪਤਾ ਲੱਗਿਆ ਹੋਊਗਾ ਵੀ ਕਿੱਦਾਂ ਮਿਊਜ਼ਿਕ ਬਣਦਾ ਜਾਂ ਕਿੱਦਾਂ ਪ੍ਰੋਸੈਸ ਹੈ ਸਾਰਾ, ਕਿਉਂਕਿ ਮੈਨੂੰ ਕਾਫੀ ਰਿਕੁਐਸਟਾਂ ਆਉਂਦੀਆਂ ਸੀ ਵੀ ਤੁਹਾਨੂੰ ਸਾਨੂੰ ਥੋੜ੍ਹਾ ਜਿਹਾ ਦੱਸੋ। ਇੱਕ ਮੈਂ ਤੁਹਾਨੂੰ ਓਵਰਆਲ ਵਿਊ ਦੇ ਤਾ, ਇਨ ਫਿਊਚਰ ਮੈਂ ਤੁਹਾਨੂੰ ਥੋੜ੍ਹਾ ਹੋਰ ਇਹਦੀ ਡਿਟੇਲ 'ਚ ਜਾਊਂਗਾ, ਹੋਰ ਡਿਟੇਲਡ ਵੀਡੀਓਜ਼ ਬਣਾ ਲੂੰਗਾ। ਚਲੋ ਇੱਥੇ ਹੀ ਕਰਦੇ ਹਾਂ ਫਿਰ ਆਪਾਂ ਇਹ ਵੀਡੀਓ ਨੂੰ ਐਂਡ, ਅਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਓਕੇ ਬਾਏ। ਐਸੇ ਬਣਦੇ ਹੈ ਗਾਣੇ, ਐਸੇ ਐਸੇ ਕੈਸੇ ਕੈਸੇ ਐਸੇ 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 ਬਣਦੇ ਹੈ ਗਾਣੇ।